बिस्मिल्लाहिर्रहमानिर्रहीम, अस्सलाम वालेकुम। सारे बहन भैयानों, सुबह सुबह का नाश्ता कर रहे हैं और पिन्नी बिस्किट गुड़ वाली चाय मज़ेदार, मेरी प्याली चाय। मेरा एक कप तोड़ के तो मेरे कप से दोबारा कब्जा किया हुआ, कोई नहीं कह रहा, मज़ेदार पिन्नी। अच्छा जी, कई कमेंट आते सी पिन्नी दी ते सरसों दी साग दी ना रेसिपी शेयर करियो, ते ओ मैं दसवां मेरे चैनल ते जरा ना सरसों के साग दियाँ दो वीडियो अपलोड हुई वा, और पिन्नी वाली भी इमरान नहीं हुमैर वाली ब्लॉग से हुई है, तुसी देख सकते हैं उत्ते जाके पिन्निया भी बनाईया वा और साग भी बनाया वा, मज़ेदार नरम नरम पिन्निया, ऐ नहीं वट्टे नहीं है, बिल्कुल सॉफ्ट पिन्निया बनाई हुई। हाँ क्यों ज़्यादा ही होना चाहिए, ये तो नहीं हूँ थोड़िया ना कुटो। अच्छा जी, नाश्ता करके ए वाले तीन बर्तन जो ना चार नाश्ते दे आ, वो मैं अम्मा जी वास्ते सवैयां बनाईयां सी, ओदा बर्तन आ सवैयां कर लईयां विचो। हां जी, मैं प्लेट्स कट के रखी हां थोड़ी ना जियां से बाकी मैं मजे दे सी, ते ए मैं सारे शाम वाले बर्तन ए मैं धोवां। मैं ना अंदर उठे ना रखना चाहनी आ कि उन कहंदे आ उन की कहंदे साबण ते कुछ, मैं अगर मैं खूबसूरत जी बर्तन रखे कुछ बर्तन नहीं मिलते कच रखना सोनी जी, मैं किसी चीज बर्तन साबन रखना चाहती हूँ। कुल है भी कोई पास ले के आंदा वो बिच्ची हुंदा ओदे साबन वो ले के आंदा शहर की ने कुछ रखना वा कुछ की रखनी है। शामी में सिर्फ रूप से क्या काम लगे रहे हैं, त्रेल नाल वेख जेड़ा वेड़ा ही नहीं सुकदा फिर ही ले नहीं मतलब अच्छा जी, मैं ना ऐस अंदर परोली फेर के झाड़ू फेर के ते हुन मैं कपड़े धोते आ, एक सूट इन्हां दा धोने वाला सी, एक मेरा धोने वाला सी, धुप सेक दी आ नहा के हटी आ। अच्छा जी, ये देखो तवा कूच कूच के कूच कूच के सारियां भैनां कहंदियां सी कूचियो की पाई आ, हैं एक चीज सी। अच्छा जी, देखो एक चीज पा के ना इन्होंने तवा चिट्टा करके दिता, मैं ना शर्त ला के सेम इधर करियो, सिर च तेज फर्क कोई नहीं, सिर भी चमकदा ते तवा भी चमकदा, सिर भी है सोने तरह चमकदा टिंड ते तवा भी चमक, नहीं मैनू तो कोई साड़ नहीं बेचारी छोदी नू, तवा मैंने कूच दिता इन्होंने पता नहीं उत्ते कोई चीज लगाई है, लेकिन कूच कूच के दस दो किसी भैन ने भी कूचना हो तो फिर। अच्छा अजी, तवा बहुत सोहना हो गया वा, ये उही तवा वा जिहड़ा अगे सी, बस इन्नी जगह रह गई बिल्कुल साफ वा, जिस तरह भी मतलब हुण आंदा होवे, सिर तुहाडा पित्तल दा लगन डिया वा, वाह क्या बात है, माशाल्लाह माशाल्लाह ही जरूर, क्यों नहीं तो नजर लग जानी डिंड नू। बड़ी ना अज मजे दी धुप निकली हुई है, मेथी माशाल्लाह इतों कल मैं लई सी, घर दी सारी सब्जी होनी चाहिए है, तो जदी साहब उन्होंने कहना उधरों नक्का भी उधरों भी मोड़ दिता है सब्जी नू, ये उन्होंने कहनी कि इधरों मोड़ो तो मोड़ के ना इधर नू कर दो है लसन आलू, लसन नू खाद पई है माशाल्लाह, हुण काला हुंदा जांदा उधर मैं चंगी भली खाद पई है,
ਤੇ ਸੁਹਾਂਜਰਿਆਂ ਦਾ ਬੂਟਾ ਤਾਂ ਨਹੀਂ ਚੱਲਿਆ, ਇਹ ਪਤਾ ਨਹੀਂ ਸ਼ਾਇਦ ਜਾਂ ਨੀਚੀ ਉਹਨਾਂ ਫੁੱਟੇ। ਇਸ ਤਰ੍ਹਾਂ ਦਾ ਦਰਖਤ ਹੁੰਦਾ ਸੁਹਾਂਜਰੇ ਦਾ, ਹਮਸਾਇਆਂ ਨੇ ਕਮਾਦ ਬੀਜਿਆ, ਦਿਲ ਕਰਦਾ ਗੰਨੇ ਚੂਪਲੇ ਨੂੰ। ਲੇਕਿਨ ਇਹ ਆ ਕਿ ਬਚਪਨ ਦੇ ਵਿੱਚ ਨਾ ਟਰਾਲੀਆਂ ਤੋਂ ਗੰਨੇ ਜਿਹੜਾ ਨਾ ਲਈਦੇ ਹੁੰਦੇ ਸੀਗੇ, ਲੇਕਿਨ ਇਹ ਮੇਰਾ ਸਿਰ ਚੂਪਦਾ ਨਹੀਂ ਹੈ, ਪੁੱਪੜੀਆਂ ਦੁਖਣ ਲੱਗ ਪੈਂਦੀਆਂ ਵਾ। ਇਹ ਨਾਲ ਲਸੂੜੇ ਦਾ ਵੀ ਦਰਖਤ, ਇਹ ਖੋਤਾ ਕਰੋਲਾ। ਅੱਛਾ ਜੀ, ਮੈਂ ਸਾਲਨ ਲੈ ਲਿਆ ਅੰਮਾ ਜੀ ਹੁਣਾਂ ਲਈ, ਆਲੂ ਮੇਥੀ ਦਾ। ਅੰਮਾ ਜੀ ਬੜੇ ਸ਼ੌਂਕ ਨਾਲ ਖਾਂਦੇ ਆ, ਦਰਵਾਜ਼ੇ ਬੰਦ ਕਰਨਾ ਤੁਹਾਡਾ ਹੀ ਕੰਮ ਆ, ਬਰਤਨ ਮੈਂ ਧੋ ਕੇ ਰੱਖ ਲਿਆ, ਖੁਦ ਖਾਣਾ ਖਾ ਲਿਆ, ਦੋ ਪਾਣੀ ਦੀਆਂ ਕੇਨਾਂ ਇਹ ਵੀ ਲੈ ਲਈਆਂ ਵਾਂ। ਅਤੇ ਆ ਜਾਓ ਹੁਣ ਚਲੀਏ, ਮੈਂ ਕਿਚਨ ਦਾ ਦਰਵਾਜ਼ਾ ਬੰਦ ਕਰਦੀ ਹਾਂ ਇੱਥੇ ਰੱਖ ਕੇ, ਅਤੇ ਤੁਸੀਂ ਕੇਨਾ ਚੁੱਕ ਲਓ, ਮੈਂ ਸਾਲਨ ਫੜ ਲੈਂਦੀ ਹਾਂ। ਮੈਂ ਔਰ ਚੌਧਰੀ ਸਾਹਿਬ ਦੋਨੋਂ ਜਾ ਰਹੇ ਹਾਂ, ਆ ਜਾਓ ਫਟਾਫਟ, ਦਰਵਾਜ਼ਾ ਸਾਫ ਕਰੋ, ਸਾਰੇ ਕੰਮ ਕਰਕੇ ਜਾ ਰਹੇ ਹਾਂ ਤਾਂ ਕਿ 10 ਮਿੰਟ ਵੱਧ ਵੀ ਲੱਗ ਜਾਣ ਤਾਂ ਕੋਈ ਇਹਦੇ ਵਿੱਚ ਨਹੀਂ ਹੈ ਮਤਲਬ ਗੱਲ। ਮੋਟਰਸਾਈਕਲ 'ਤੇ ਪਤਾ ਨਹੀਂ ਕੌਣ ਆਇਆ ਵਾ, ਸ਼ਾਇਦ ਕੋਈ ਮਹਿਮਾਨ ਆਏ ਹੋਣ, ਦੇਖਦੇ ਹਾਂ ਜਾ ਕੇ, ਸ਼ਾਇਦ ਭੱਜ ਮਨਵਰ ਹੋਵੇ ਕਾਕੇ ਆਏ ਕਰਕੇ। ਨਮਕੀਨ ਪੀ ਲੋ, ਉਹ ਜ਼ਿਆਦਾ ਫਾਇਦੇ ਵਾਲਾ। ਮਾਲਿਸ਼ ਕੀਤੀ, ਉੱਠ ਚਾਹ ਪੀ ਲੋ। ਤੰਦਰੁਸਤੀ ਦੇਵੇ, ਕੁਛ ਨੀ ਬਣਦਾ। ਪਤਾ ਕੀ ਹੈ, ਮੈਂ ਆਪ ਤੇਜ਼ ਪੱਤੀ ਨਾ ਪੀਵਾਂ, ਹਲਕੀ ਵਾਲੀ ਪੀਵਾਂ ਤਾਂ ਮੈਨੂੰ ਲੱਗਦਾ ਨੀ ਮੈਂ ਚਾਹ ਪੀਤੀ ਆ, ਜਿਸਮ ਮੇਰਾ ਤੁਰਦਾ ਨੀ। ਨਹੀਂ ਪੀਤੀ ਜਾਂਦੀ ਅੰਮਾ, ਉਹਨੂੰ ਦਿੱਤੀ ਬਣਾ ਕੇ, ਆਖੇ ਤੂੰ ਦੁੱਧ ਵਿੱਚ ਪੱਤੀ ਜ਼ਿਆਦਾ ਪਾ ਛੜੀ ਸੀ ਸਵੇਰੇ, ਫਿਰ ਜੋਸ਼ ਵੀ ਤੇਜ਼ ਛੜੀ ਉਸ ਵੇਲੇ, ਕੋਈ ਕੋਟ ਡੋਂਗੇ ਵਿੱਚ ਉਹ ਪੱਤੀ ਹਲਕੇ ਪੀਂਦੇ ਉਹ ਬੱਚਿਆਂ ਵਾਰੋ ਨਾ ਹਲਕੇ ਪੀਂਦੇ, ਲੇਕਿਨ ਮੇਰੇ ਕੋਲ ਨਹੀਂ ਪੀਤੀ ਜਾਂਦੀ। ਸਦਕੇ ਨਹੀਂ, ਸਵੇਰੇ ਉਹਨੇ ਆਖਿਆ, ਉਹਨੇ ਆਖਿਆ ਮਨੀ ਇਸ ਤਰ੍ਹਾਂ ਭਾਜੀ ਅਗਲੇ ਦਿਨ ਗਏ, ਕਹਿੰਦੇ ਮੇਰੇ ਨਾ ਤਬੀਅਤ ਖਰਾਬ ਆ, ਮੂਲੀ ਵਾਲਾ ਪਾਣੀ ਪੀਤਾ ਸੀ ਵੀ ਪੀ ਲਓ, ਬੜੀ ਤਬੀਅਤ ਖਰਾਬ। ਮੈਂ ਤੇਜ਼ ਪੱਤੀ ਵਾਲੀ ਚਾਹ ਬਣਾ ਕੇ ਦਿੱਤੀ ਗੋੜ ਵਾਲੀ, ਤਾਂ ਉਸੇ ਟਾਈਮ ਆਪਣਾ ਚਿਹਰੇ ਦਾ ਰੰਗ ਬਦਲ ਗਿਆ। ਹਾਂਜੀ ਭਾਜੀ, ਤਬੀਅਤ ਖਰਾਬ ਹੋਈ ਭਾਜੀ, ਜਿਹੜਾ ਮੂਲੀ ਵਾਲਾ ਪਾਣੀ ਪੀਤਾ ਉਹਨਾਂ ਨੇ, ਕਿਹੜੀ ਮੁਸੀਬਤ ਪਾਣੀ ਮੂਲੀ ਵਾਲਾ ਪਾਣੀ, ਕਹਿੰਦਾ ਕਿ ਮੇਰਾ ਮੇਦਾ ਠੀਕ ਰਿਹਾ, ਮੈਂ ਕੈਪਸੂਲ ਨਹੀਂ ਖਾਦਾ। ਮੈਂ ਕਿਹਾ ਉਧਰੋਂ ਵੀ ਤੈਨੂੰ ਪਤਾ ਤਾਂ ਠੰਡੀਆਂ ਛਾਵਾਂ ਦੇ ਤਾਂ ਮਾਲਟਾ ਨਹੀਂ ਪਚਦਾ, ਨਹੀਂ ਪਚਦਾ। ਹਾਂਜੀ ਭਾਜੀ ਦਾ ਅੱਗੇ ਤੇ ਜਿਹੜਾ ਬੀਪੀ ਲੋ ਲੋ ਜਦ ਉੱਠ ਪੁੱਤਰ ਪੀਓ ਸਦਕੇ ਜਾ, ਮੈਂ ਤਾਂ ਪੀਵਾਂ ਹਾਂ ਪੀ ਮੈਂ। ਅੱਛਾ ਜੀ, ਮੇਰੀ ਮਾਂ ਭਾਜੀ ਸਨਵਰਾ ਇੱਕ ਵੱਡੀ ਰਹਿੰਦੇ ਤੇ ਆ ਛੋਟੀ ਵਿੱਚ ਪਾ ਦੇ, ਦੋ ਲੈ ਜਾਂਦੇ ਆ ਨਾ, ਫਿਰ ਦੁਬਾਰਾ ਆਉਂਦੇ ਹੋਏ ਭਰ ਲਿਆਵਾਂਗੇ। ਹਾਂਜੀ, ਦੋ ਕੇਨਾਂ, ਕੂਲਰ ਹੈ ਢੱਕਣ ਬੰਦ ਕਰਕੇ ਨਾ ਅੰਦਰ ਰੱਖ ਦਿਓ, ਲਿਆਓ ਮੈਂ ਰੱਖਿਆ ਵਾਂ ਬੰਦ ਕਰਕੇ। ਬਾਜੀ ਬਾਲਟੀ ਧੋ ਰਹੀ ਆ, ਇਹ ਵੀ ਮੈਂ ਰੱਖਦੀ ਅੰਦਰ, ਅੰਮਾ ਜੀ ਅੰਦਰ ਰੱਖ ਦਿਓ। ਇੱਧਰ ਕਰ ਦਾਂ ਬਾਜੂ ਵਜ਼ਨ ਨਾ ਸੁੱਕੇ, ਚਾਹ ਪੀ ਲਈ। ਅੱਛਾ ਬਾਜੂ, ਮੈਂ ਮਾਨੀ ਆ ਵੀ ਕੇਨ ਅੰਦਰ ਰੱਖ ਦਾਂ। ਜੀ ਛੱਲੀਆਂ ਦੇ ਵਾਲਾਂ ਵਾਲਾ ਪਾਣੀ, ਬਿਸਮਿਲਲਾਹ ਦੀ ਬਰਕਤ, ਜੱਗ ਚ ਇੱਕ ਵਾਰੀ ਨੇ ਭਰਿਆ। ਨਹੀਂ ਰੋੜਨਾ ਤਾਂ ਨਹੀਂ, ਬੜਾ ਕੀਮਤੀ ਆ ਇਹ, ਹੁਣ ਦੋ ਦਿਨ ਮੇਰੇ ਸੌਖੇ ਲੰਘ ਜਾਣੇ। ਲੈ ਮਾਨ ਲਾ ਤੈਨੂੰ ਤੰਦਰੁਸਤੀ ਦੇਵੇ, ਹੁਣ ਕੰਮ ਸਹੀ ਹੋ ਗਿਆ। ਅੱਛਾ ਜੀ, ਇੱਥੇ ਸਾਰੀ ਪਾਲਕ ਸੀਗੀ, ਇੱਥੇ ਭਾਜੀ ਉਹਨਾਂ ਨੇ ਗੋੜ ਗਏ ਸਾਰੀ, ਜਿਹੜਾ ਨਾ ਪੱਟ ਦਿੱਤੀ ਹੋਈ ਆ। ਹੁਣ ਸਾਡੀ ਕਣਕ ਵੀ ਸੋਹਣੀ ਹੋ ਗਈ ਮਾਸ਼ਾਅੱਲਾ। ਅਸੀਂ ਜਾ ਰਹੇ ਹਾਂ ਘਰ ਵਾਪਸੀ। ਚੌਧਰੀ ਸਾਹਿਬ ਉਹਨਾਂ ਨੇ ਕੇਨਾਂ ਵੀ ਫੜੀਆਂ ਵਾ, ਹੋਰ ਪਾਣੀ ਵੀ ਅਤੇ ਚਾਪੀਆਂ ਮੇਰੇ ਕੋਲ। ਮੈਂ ਥੋੜ੍ਹੀ ਦੇਰ ਫੜਿਆ, ਮੇਰੇ ਨਾਲ ਬਾਜ਼ੂ ਥੱਕ ਗਿਆ ਸੀਗਾ ਜੀ, ਮੇਰੇ ਤੇ ਕਰੇ ਇੱਕ ਚੱਕਰ। ਅੰਮਾ ਜੀ ਨਾ ਮਿਲ ਕੇ ਆਈਏ ਨਾ, ਦਿਲ ਨੂੰ ਜਿਹੜਾ ਨਾ ਸਕੂਨ ਨਹੀਂ ਮਿਲਦਾ। ਅਤੇ ਅੰਮਾ ਜੀ ਨੂੰ ਮਿਲ ਕੇ ਅੰਮਾ ਜੀ ਦੀ ਮਾਲਿਸ਼ ਕਰਕੇ ਦੁਆਵਾਂ ਲੈ ਕੇ, ਅਤੇ ਕਹਿੰਦੇ ਮਾਂ ਦੀ ਦੁਆ ਜਿਹੜਾ ਅਰਸ਼ ਫਰਸ਼ ਲਾ ਦਿੰਦੀ ਆ। ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਮੈਨੂੰ ਇੱਕ ਖੁਸ਼ਖਬਰੀ ਵੀ ਮਿਲੀ ਆ
ਤੇ ਬਹੁਤ ਜ਼ਿਆਦਾ ਖੁਸ਼ ਹਾਂ। ਇਨਸ਼ਾਅੱਲਾ ਵੀ ਟਾਈਮ ਆਉਣੇ ਅਤੇ ਆਪਣੀ ਭੈਣ ਭਾਈ ਨਾਲ ਸ਼ੇਅਰ ਕਰਾਂਗੇ ਇਨਸ਼ਾਅੱਲਾ। ਅਤੇ ਬਹੁਤ ਜ਼ਿਆਦਾ ਮੈਂ ਖੁਸ਼ ਹਾਂ ਮਾਂ ਜੀ ਨੂੰ ਮਿਲ ਕੇ, ਬਾਜੀ ਨੂੰ ਮਿਲ ਕੇ। ਤਕਰੀਬਨ 2-2.5 ਘੰਟੇ ਬੈਠ ਕੇ ਸਾਲਨ ਦੇ ਅੱਗੇ ਆਈਆਂ, ਔਰ ਸ਼ਾਮੀ ਮਾਂ ਜੀ ਹੁਣੀ ਇਹੀ ਸਾਲਨ ਖਾ ਲੈਣਗੇ। ਸੁਬਹ ਇਨਸ਼ਾਅੱਲਾ ਫਿਰ ਤਾਜ਼ਾ ਹਲੇ ਖੋਲੋ ਇਨਸ਼ਾਅੱਲਾ। ਅਤੇ ਵੀਡੀਓ ਦਾ ਮੈਂ ਐਂਡ ਕਰਦੀ ਹਾਂ, ਜਾ ਕੇ ਹੁਣ ਥੋੜ੍ਹੀ ਦੇਰ ਧੁੱਪ ਸੇਕਦੇ ਹਾਂ, ਫਿਰ ਉਸ ਤੋਂ ਬਾਅਦ ਜਿਹੜੇ ਕੋਈ ਕੰਮ ਕਰਨ ਵਾਲੇ, ਕੱਪੜੇ ਪ੍ਰੈਸ ਕਰਨ ਵਾਲੇ ਉਹ ਕਰ ਲੈਂਦੀ ਹਾਂ। ਰੱਬ ਸੁਣਨ ਦੇ ਹਵਾਲੇ, ਰੱਬ ਰੱਖ, ਅੱਲਾ ਹਾਫਿਜ਼।